ਹਾਂਜੀ ਦੋਸਤੋ ਦੇਖ ਲਓ ਜਿਹੜੇ ਇਲੈਕਟ੍ਰਿਕ ਸਕੂਟਰੀਆਂ ਲਿਆਉਂਦੇ ਆਪਾਂ, ਇਹਨਾਂ ਦਾ ਹਾਲ ਦੇਖ ਲਓ ਦੋਸਤੋ। ਉਹਦੀ ਫਟ ਗਈ ਬੈਟਰੀ। ਇਹਦੇ ਇੱਕ ਗਰਮੀ ਬਹੁਤ ਸੀ। ਦੇਖੋ ਦੋਸਤੋ, ਇਹਨੂੰ ਧਿਆਨ ਨਾਲ ਮੰਨ ਲਾ, ਇਹਨੂੰ ਪਾਸੇ ਰੱਖਿਆ ਕਰੋ। ਵਿਸਫੋਟਕ ਬੰਬ ਵੀ ਹੈ ਇੱਕ ਤਰ੍ਹਾਂ ਦਾ ਇਹ। ਆਪਦਾ ਧਿਆਨ ਨਾਲ ਲਿਆਓ ਜੀ। ਸਕੂਟਰੀਆਂ ਸਕਾਟਰੀਆਂ ਹੀ ਇਹਦੇ ਤੋਂ ਆਪਦਾ ਸਾਈਡ ਸੂਡ 'ਤੇ ਹੀ ਰੱਖਿਆ ਕਰੋ ਇਹਨਾਂ ਨੂੰ। ਆਹ ਦੇਖੋ ਦੋਸਤੋ, ਧੁੱਪੇ ਖੜ੍ਹੀ ਸੀ ਅਤੇ ਬੈਟਰੀ ਫਟ ਗਈ। ਅਤੇ ਧਿਆਨ ਰੱਖਿਆ ਕਰੋ ਦੋਸਤੋ ਇਹਨਾਂ ਚੀਜ਼ਾਂ ਦਾ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਆਹ ਦੇਖੋ ਦੋਸਤੋ, ਹੁਣ ਅੱਗ ਵੀ ਨਹੀਂ ਬੁਝ ਰਹੀ। ਉਹ ਦੇਖੋ ਦੋਸਤੋ, ਹੁਣ ਸਾਰੀ ਸਕੂਟਰੀ ਮੱਚ ਗਈ ਇਹ। ਆਹ ਦੇਖੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।